ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਖਦੀਪ ਸਿੰਘ ਦੀ, ਤੁਸੀਂ ਦੇਖ ਰਹੇ ਹੋ DHK ਮੀਡੀਆ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਆਪਣੀਆਂ ਨਵੀਆਂ ਤੋਂ ਨਵੀਆਂ ਕਵਿਤਾਵਾਂ ਲੈ ਕੇ ਪੇਸ਼ ਹੁੰਦਾ ਰਹਿੰਦਾ ਤੇ ਅੱਜ ਇੱਕ ਨਵੀਂ ਕਵਿਤਾ ਲੈ ਕੇ ਪੇਸ਼ ਹੋਇਆ। ਕਵਿਤਾ ਦਾ ਨਾਮ ਹੈ ਅੱਜਕੱਲ। ਮੇਰੀ ਨੀਂਦ ਵੀ ਲੱਗਦਾ ਹੈ ਗੂੜੀ ਨੀਂਦੇ ਸੌਂ ਗਈ, ਨੀਂਦੋਂ ਉਠਾਉਣ ਵਾਲੇ ਵੀ ਸੌਂ ਰਹੇ ਅੱਜਕੱਲ। ਮੇਰੇ ਖੁਆਬ ਵੀ ਖੁਆਬਾਂ ਵਿੱਚ ਖੁਆਬ ਹੋ ਗਏ, ਨਵਾਂ ਖਾਬ ਸਜਾ ਨਹੀਂ ਰਹੇ ਅੱਜਕੱਲ। ਮੈਂ ਸਾਂ ਤੂੰ ਤੇ ਤੂੰ ਤੇ ਮੈਂ ਹੋਸੀ, ਮੈਂ ਸਾਂ ਤੂੰ ਤੇ ਤੂੰ ਤੇ ਮੈਂ ਹੋਸੀ, ਇਹ ਕੌਣ ਨੇ ਜੋ ਮੈਨੂੰ ਦੱਸ ਰਹੇ ਅੱਜਕੱਲ। ਬੇਗਰਜ ਦੋਵੇਂ ਤਾੜੀ ਦੋ ਹੱਥੀ ਹੋਏ ਖੁਸ਼ ਨੇ ਕੌਣ ਤੇ ਹੱਸ ਰਹੇ ਅੱਜਕੱਲ। ਲਾਸਟ ਅੰਤਰਾ ਬੇਦਮ ਬੇਦਮ ਬਾ ਕਮਲ ਹੈ ਦੀਪ ਅਸਤ, ਬੇਦਮ ਬੇਦਮ ਬਾ ਕਮਲ ਹੈ ਦੀਪ ਅਸਤ, ਅਸਤ ਕਿਉਂ ਕੀਤਾ ਜੋ ਜਲਾ ਰਹੇ ਅੱਜਕੱਲ। ਸਾਰਿਆਂ ਨੂੰ ਕਵਿਤਾ ਕਿਸ ਤਰ੍ਹਾਂ ਦੀ ਲੱਗੀ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਆਪਣਾ ਬਣਦਾ ਪਿਆਰ ਦੇ ਸਕਦੇ ਹੋ। ਤੇ ਹੋਰ ਵੀ ਜੇ ਕੋਈ ਤੁਹਾਡੀ ਨਿਗਾਹ ਦੇ ਵਿੱਚ ਚੰਗਾ ਰਾਈਟਰ, ਚੰਗਾ ਗੀਤਕਾਰ, ਚੰਗਾ ਗਾਇਕ ਜਾਂ ਕੋਈ ਵੀ ਚੰਗਾ ਇਨਸਾਨ ਜਿਸ ਦੀ ਤੁਹਾਨੂੰ ਲੱਗਦਾ ਕਿ ਇਸ ਦੀ ਇੰਟਰਵਿਊ ਕਰਨੀ ਬਣਦੀ ਹੈ, ਇਸ ਨੂੰ ਅੱਗੇ ਲੈ ਕੇ ਆਉਣਾ ਜ਼ਰੂਰੀ ਹੈ, ਆਪਾਂ ਉਸ ਦੀ ਇੰਟਰਵਿਊ ਕਰਾਂਗੇ ਤੇ ਉਸ ਨੂੰ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਉਹਨਾਂ ਦਾ ਨੰਬਰ ਜਾਂ ਉਹਨਾਂ ਦਾ ਐਡਰੈਸ ਸਾਨੂੰ ਸੈਂਡ ਕਰ ਸਕਦੇ ਹੋ। ਸਾਡੇ DHK ਮੀਡੀਆ ਦੇ ਅਫੀਸ਼ੀਅਲ ਪੇਜ 'ਤੇ ਵੀ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।